सब तो वड्डी गल गियर दी है जी। हुण इह नवें माडल दे विच गियर मॉडिफाई होया वा, जिहड़ा शावट दा बैरंग आ इह तेल दी गियर दे तेल दे विच ही चल, इहदे नाल सेंसर लगे ने। सो हाँ जी, सत श्री अकाल जी सारियां नूं, मेरा नाम कुलबीर सिंह, आप सब का बहुत बहुत स्वागत है मेरे चैनल के उत्ते जिसका नाम है टेक्नोलॉजी। सो दोस्तों, मैं अज पहुँचा होया मुक्तसर की पावन धरती से, जिथे कि आप जानते हैं कि माघी से बहुत वड्डा मेला लगता गा। तो सो दोस्तों, अज मैं पहुँचा म मुक्तसर के माघी मेले से, तो आ मैं पहुँचा राजा के स्टॉल उपर, जो इतने तुम देख रहे हो इन्हों का एक बहुत वड्डा स्टॉल लग्या होगा, जिसे कि लेजर लैवलर है, स्टॉल रिपर है, सॉरी ये सुपर सीडर है, तो स्टॉल रिपर है, रोटावेटर है, काफ़ी चीज़ा ये लगिया हुई, जिसके नाल जिमें कि बीरबल का तुम देख रहे हो, उस तो बाद योद्धा कंपनी के इधर साइड पर लगे हुए हैं। सो दोस्तों, अज आप मेन गल करा राजा का स्टॉल रिपर है जोड़ा। सो मेरे नाल ही गुरजंट सिंह जी, जो कि राजा स्टॉल रिपर तो कंपनी तो आए हैं, ये सारे बारे आप जानकारी देने। सो सब तो पहले जी तो बहुत बहुत स्वागत है जी साढ़े चैनल के उत्ते। तो साढ़े दर्शकों को दसो जी, जोड़ा राजा स्टॉल रिपर जो एस मॉडल आ रहा, जो एस वार का मॉडल है, वो की नवा की खासियत है दूजे नालों, तो की नवे फीचर आए हैं जो बाकियों के अजे नहीं हैं। ये सब तो पहले जी आ मेन बाडी की गल आ, जी बाडी बनी है पांच छे की लगी हुई है, सारी बाडी जो सारा रिपर से बने वो सिरे तो लैके सिरे तक इतों तक 5 mm प्लेट का ही बनया वा जी। सो जिमें कि दोस्तों दसिया इन्होंने कि जिमें कि तुम आप भी देख रहे हो कि जो भी बाडी लाइन है, चाहे वह आप कह लो कि अगला गटका कह लो, हुक कह लो, चाहे मेन बाडी लाइन कह लो, वो सारी की सारी 5 mm चादर बाडी की बनी हुई है। फिर दूजा पॉइंट ये है जी पुलिया का, मेन पुलिया तो अगे कट ठोकी जाती सीधी, जब यह बैरंग बूरंग अंदरों टुटता से तो कट क्ढनी बहुत मुश्किल हो जाती सी। हुण 4 बोल्ट लगने पुलर वाली पुली है जी, डिगरी वाली, ये बोल्ट खोल के ही 2 नट कस के पुली सारी बाहर आ जाती है, यदा बहुत। सो अज दोस्तों जिमें कि इन्होंने दसा कि आम तौर पर पुराने जोड़े होंगे सके, इतने कटर जिने कि आम तौर पर मैं भी देखा कि जिमें आ कटर का निशान देखा होगा, कटर लगी होंगी सी, तो मन के चलो किसी तरह की कोई दिक्कत आँदी या ब्रेकडाउन आता सो आप सट्टा मार के, मतलब काफ़ी दिक्कत आँदी होंगी सी किसान वीर फील्ड के चलद, बहुत ज्यादा दिक्कत आँदी सी इस चीज़ में रिपेयर वास्ते। सो दोस्तों हुण दा नहीं, इह आने वाले टाइम के जोड़ा ये रिपेयर रब ना करे कि लोड़ दी पैंदी है, तो उस बहुत सौखा कर दिता है। इतने एक दूसरी कह लो भी पुली, एक गजट पुली जिन्होंने कह दें, वो एक प्लेन पुली कह दें, वो लाई हुई है, जिस इतों नट नाल ये सारा का सारा प्रोजेक्ट आ, जां कह लो बैरंग बाहर कढ़िया जा सकता, काफ़ी सौखा करता किसान वीर वास्ते, जेकर किसी नूं फील्ड दे विच दिक्कत आउंदी है तो उहदे विच बहुत आसानी हुंदी है। दूसरा जी है केम शाफ्ट है जी, वो साइलेंट लगी हुई हुई है, मतलब एंड वड्डा लगा हुआ, मूहरे गोली गोल रंग पाया हुआ, मतलब ये साइलेंट ही है, मतलब आवाज नहीं करती है, डग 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 खट खट नहीं करती। जिमें कि इन्होंने दसाया कि जो हैबल लग्या हुआ अगे, वो एक तो पहले सिंगल पीस के लग्या, कोई इस तरह का कोई जोड़ नहीं है, उस तो बाद साइलेंट है, जिहड़ा कि वेट आ मन के चलो इस हिसाब नाल कैरी किया जाता कि किसी तरह की वाइब्रेशन कह लो, किसी तरह की कल मन के चलो एक तो जो चलता वाइब्रेशन होंगी, एक वाइब्रेशन नहीं होगी, उस तो बाद जी आवाज़ है बिल्कुल साइलेंट की गई। तो हिब्बल है जोड़ा, वो मतलब सिंगल पीस के वरत्या गया, ना किसी तरह का कोई जोड़ नहीं लग्या होया पीस के, लेजर कटिंग पीस वरत्या गया। फिर जी शाना वा, जो शाना पहला पिछले मॉडल के सैड न हिलता सी एस रुक का, हूँ यदा पूरा बैड वाग शाना बना के उतों लेके इतों तक शाना एस रुक का हिलता, क्योंकि जोड़ा अगे माल गिरता वो छेती मतलब पिछे न पखिया वालों खिंच के सूटा मार के ट्राली के। सो कह लो भी एक हिसाब का जोड़ा जो बैड से जो थलड़ा बैड जिन्होंने आप छानना कह सकते हैं, जाली कह सकते, वो अगे कह लो भी इस तरह ਨੂੰ ਹਿਲਦੀ ਸੀ, ਹੋਰੀਜ਼ੋਂਟਲੀ ਹਿਲਦੀ ਸੀ, ਹੁਣ ਇਹ ਵਰਟੀਕਲ ਨੂੰ ਹਿੱਲਣ ਲੱਗ ਪਈ, ਉਹਦੇ ਨਾਲ ਕੀ ਹੁੰਦਾ ਜਿਹੜਾ ਹਲਕਾ ਕੱਖ ਕਣ ਜੋ ਵੀ ਹੁੰਦਾ ਉਹ ਛਲਦੀ ਪੱਖਿਆਂ ਦੀ ਪਕੜ ਦੇ ਵਿੱਚ ਆ ਜਾਂਦਾ, ਜਿਹਨੂੰ ਕਹਿ ਸਕਦੇ ਆਪਾਂ ਪਿੱਛੇ ਛੇਤੀ ਚਲਾ ਜਾਂਦਾ, ਟਰਾਲੀ ਭਰਨ ਦੇ ਵਿੱਚ ਆਸਾਨੀ ਹੁੰਦੀ ਹੈ ਅਤੇ ਘੱਟ ਟਾਈਮ ਦੇ ਵਿੱਚ ਜਲਦੀ ਟਰਾਲੀ ਭਰੀ ਜਾਂਦੀ ਹੈ। ਹਾਂਜੀ, ਫਿਰ ਦੂਸਰਾ ਥਰੈਸਰ, ਥਰੈਸਰ ਆਪਣਾ ਵੱਡਾ ਪਾਇਆ ਵਾ 18 ਫੁੱਟੀਆਂ ਵਾਲਾ, 306 ਬਲੇਡ ਨੇ ਇਹਦੇ ਵਿੱਚ। ਕਿੰਨੇ ਬਲੇਡ ਦੱਸੇ? 318 306 ਬਲੇਡ ਦੋਸਤੋ ਇਹਦੇ ਵਿੱਚ ਦੱਸੇ ਗਏ ਨੇ ਕਿ ਕਾਫ਼ੀ। ਇਹਦਾ ਸਾਈਜ਼ ਕੀ ਹੋਊਗਾ ਜੇ ਮੰਨ ਕੇ ਚਲੋ ਆਮ ਤੌਰ 'ਤੇ 56 ਇੰਚੀ ਜਾਂ 62 ਇੰਚੀ ਆਉਂਦਾ? 56 ਇੰਚੀ ਇਹਦਾ ਸਾਈਜ਼ ਆਉਂਦਾ। ਸੋ ਦੋਸਤੋ ਜਿਹੜਾ ਕਿ ਇਹਦਾ ਬਲੇਡਾਂ ਦਾ ਜੋ ਆਪਣਾ ਆਮ ਥਰੈਸ਼ਰ ਦਾ ਸਾਈਜ਼ ਹੁੰਦਾ ਗਾ ਉਸੇ ਤਰ੍ਹਾਂ ਦਾ ਸਾਈਜ਼ ਆ, ਬਟ ਇਹਦੇ 'ਚ ਬਲੇਡ ਮਤਲਬ 306 ਵਰਤੇ ਗਏ ਨੇ ਕਾਫ਼ੀ ਜ਼ਿਆਦਾ। ਇੱਕ ਆਪਣਾ ਜੀ ਆ ਬਲੋਰ ਬਣਿਆ ਵਾ, ਜਿਹੜਾ ਇਹ ਬਲੋਰ ਦੇ ਵਿੱਚ ਕੀ ਆ ਵੀ ਜਿਹੜੇ ਸਿੰਡੀਕੇਟ ਨੇ ਇਹਨਾਂ ਨੂੰ ਖੋਲ੍ਹਣ ਵਾਸਤੇ ਕੱਸਣ ਵਾਸਤੇ ਆਹ ਟੱਕਣ ਆਪਣਾ ਬਾਹਰੋਂ ਇੱਕ ਕੁੰਡੇ ਦੇ ਨਾਲ ਫਿੱਟ ਕਰਿਆ ਵਾ, ਇੱਕ ਟੱਕਣ ਨਾਲ ਖੁੱਲ੍ਹਦਾ ਸਿੰਡੀਕੇਟ ਸਾਰਾ,
ਜਿਹੜੇ ਫੰਡੇ ਸਿੰਡੀਕੇਟ ਲੱਗੇ ਨੇ ਮੋਟੇ ਲੱਗੇ ਨੇ 5 mm ਦੇ, ਇਹ ਜਲਦੀ ਕਸਮ ਦੀ ਨੌਬਤ ਨਹੀਂ ਆਉਂਦੀ ਜੀ। ਜਿਹੜੀ ਆ ਫੱਟੀ ਲੱਗੀ ਇਹ ਵੀ 5 mm ਦੀ ਲੱਗੀ ਆ, ਮਤਲਬ ਛੇਦੀ ਟੁੱਟਣ ਭੱਜਣ ਵਾਲਾ ਕੰਮ ਨਹੀਂ। ਸੋ ਦੋਸਤੋ ਜਿਹੜਾ ਕਿ ਈਜ਼ੀ ਟੂ ਅਪਰੋਚ ਰੱਖਿਆ ਗਿਆ ਸਾਰੀਆਂ ਚੀਜ਼ਾਂ, ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ ਕਿਸੇ ਤਰ੍ਹਾਂ ਦਾ ਚੋਕ ਵਗੈਰਾ ਹੁੰਦਾ ਸੀਜ਼ਨ ਦੇ ਵਿੱਚ, ਤਾਂ ਉਹਦੇ ਵਿੱਚ ਆਸਾਨੀ ਨਾਲ ਇਸ ਚੀਜ਼ ਨੂੰ ਆਪਾਂ ਸਾਫ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਜਿਹੜੇ ਕਿ ਦੋਸਤੋ ਜਿਹੜਾ ਆਮ ਤੌਰ 'ਤੇ ਕਾਫ਼ੀ ਚੀਜ਼ਾਂ ਦਾ ਕਹਿ ਲਓ ਵੀ ਕੁਆਲਿਟੀ ਦੇ ਵਿੱਚ ਕੀਤਾ ਜਾਂਦਾ ਕਿ ਆਮ ਤੌਰ 'ਤੇ ਜਿਹੜੇ ਇਹ ਪੱਖੇ ਦੇ ਫਰ ਆ ਉਹ 14 ਗੇ ਦੇ ਚਾਦਰ ਦੇ ਜਾਂ 12 ਗੇ ਦੀ ਚਾਦਰ ਦੇ ਵਿੱਚੋਂ ਕੱਟ ਕੇ ਲਗਾਏ ਜਾਂਦੇ ਨੇ, ਬਟ ਜਿਵੇਂ ਕਿ ਆਪਾਂ ਨੂੰ ਦੱਸਿਆ ਗਿਆ ਕਿ ਇਹ ਜਿਹੜੇ ਹੈਗੇ ਫਰ ਆ ਕਾਫ਼ੀ ਮੋਟੀ ਕੁਆਲਿਟੀ ਦੇ ਵਿੱਚ ਲਗਾਏ ਗਏ ਹਨ, ਅਤੇ ਨਾਲ ਦੀ ਨਾਲ ਸਾਰੇ ਦੇ ਸਾਰੇ CNC ਦੇ ਕਟਿੰਗ ਹਨ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਨਟ ਬੋਲਟ ਲਗਾਏ ਹਨ, ਕਿਸੇ ਤਰ੍ਹਾਂ ਦੀ ਫਿਊਚਰ ਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਹੈ ਤਾਂ ਆਪਾਂ ਆਸਾਨੀ ਨਾਲ ਇਸ ਨੂੰ ਰਿਪੇਅਰ ਕਰ ਸਕਦੇ ਹਾਂ। ਫਿਰ ਆ ਸਟੋਨ ਟਰੇ ਲੱਗੀ ਹੈ ਜੀ, ਇਹਦੇ ਨਾਲ ਸੈਂਸਰ ਲੱਗੇ ਨੇ, ਮਤਲਬ ਜਦੋਂ ਸਟੋਨ ਟਰੇ ਖੋਲਦੀ ਹੈ ਤਾਂ ਅੱਗੇ ਅਲਾਰਮ ਵੱਜਦਾ ਵਾ ਬੰਦੇ ਨੂੰ, ਮਤਲਬ ਡਰਾਈਵਰ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਮੇਰੀ ਸਟੋਨ ਟਰੇ ਖੁੱਲੀ ਹੈ ਤਾਂ ਉਸੇ। ਸੋ ਦੋਸਤੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਮ ਤੌਰ 'ਤੇ ਜਿੰਨੇ ਵੀ ਆਪਾਂ ਸੌਰੀਪਰ ਵਗੈਰਾ ਦੇਖਦੇ ਆਏ ਹਾਂ ਹੁਣ ਤੀਕਰ, ਅਤੇ ਉਹਨਾਂ 'ਚ ਸਾਰਿਆਂ 'ਚ ਕੀ ਹੁੰਦਾ ਕਿ ਮੰਨ ਕੇ ਚੱਲੋ ਵੀ ਕਿਸੇ ਤਰ੍ਹਾਂ ਦਾ ਮਤਲਬ ਵੀ ਸਾਰਾ ਮਕੈਨਿਜ਼ਮ ਵਰਤਿਆ ਜਾਂਦਾ, ਅਤੇ ਨਾਲ ਦੀ ਨਾਲ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਆਹ ਤਾਰਾਂ ਦਾ ਜਾਲ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਸੈਂਸਰ ਲੱਗਿਆ ਗਿਆ ਜੋ ਕਿ ਸਟੋਨ ਟਰੇ ਜਿਹਨੂੰ ਕਿਹਾ ਜਾਂਦਾ ਹੈ ਕਿ ਉਹ ਜੇਕਰ ਖੁੱਲ੍ਹਦੀ ਹੈ ਤਾਂ ਡਰਾਈਵਰ ਆ ਜਾਂ ਜੋ ਮਤਲਬ ਟਰੈਕਟਰ 'ਤੇ ਬੈਠਾ ਹੋਇਆ ਡਰਾਈਵਰ ਜੋ ਚਲਾ ਰਿਹਾ ਇਸ ਨੂੰ ਜੋ ਡਰਾਈਵ ਕਰ ਰਿਹਾ ਉਸ ਨੂੰ ਇੱਕ ਤਰ੍ਹਾਂ ਦਾ ਅਲਾਰਮ ਬੀਪ ਸੁਣਾਈ ਦਊਗੀ ਕਿ ਇਹਦਾ ਜਿਹੜਾ ਸਟੋਨ ਟਰੇ ਆ ਉਹ ਖੁੱਲ੍ਹ ਗਈ ਹੈ ਜਾਂ ਢਿੱਲੀ ਹੋ ਗਈ ਹੈ, ਕਿਸੇ ਤਰ੍ਹਾਂ ਦੀ ਕੋਈ ਹੋਰ ਦਿੱਕਤ ਆਉਂਦੀ ਹੈ ਤਾਂ ਉਹਦੇ ਵਿੱਚ ਇਸ ਚੀਜ਼ ਉਸਨੂੰ ਬਹੁਤ ਹੈਲਪ ਕਰਦੀ ਹੈ। ਕਈ ਵਾਰ ਕੀ ਹੁੰਦਾ ਕਿਉਂਕਿ ਮਤਲਬ ਆਵਾਜ਼ ਜ਼ਿਆਦਾ ਹੋਣ ਕਰਕੇ ਇਸ ਚੀਜ਼ ਦਾ ਪਤਾ ਨਹੀਂ ਲੱਗਦਾ, ਸੋ ਇਸ ਚੀਜ਼ ਨੇ ਕੰਪਨੀ ਨੇ ਸੇਫਟੀ ਵਾਸਤੇ ਇਸ ਚੀਜ਼ ਦਾ ਇੱਕ ਸੈਂਸਰ ਲਗਾਇਆ ਗਿਆ ਤਾਂ ਜੋ ਕਿ ਡਰਾਈਵਰ ਨੂੰ ਆ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਦਿੱਕਤ ਨਾ ਆਵੇ ਅਤੇ ਉਸਨੂੰ ਇਹ ਅਲਾਰਮ ਸੁਣਾ ਮਤਲਬ ਸ਼ੋਰ ਦੇ ਵਿੱਚ ਅਲਾਰਮ ਸੁਣੀ ਜੇ ਕਿ ਉਹਦੇ ਸਟੋਨ ਟਰੇ ਖੁੱਲ੍ਹੀ ਹੋਈ ਹੈ। ਸਭ ਤੋਂ ਵੱਡੀ ਗੱਲ ਗੇਅਰ ਦੀ ਹੈ ਜੀ, ਅੱਗੇ ਗੇਅਰ ਲੱਗਦਾ ਸੀ ਇੱਥੇ ਕ੍ਰਾਸ ਪੈਂਦੇ ਸੀ ਦੋ, ਕ੍ਰਾਸ ਟੁੱਟਦਾ ਸੀ ਭੱਜਦਾ ਸੀ ਗਰੀਸ ਨਹੀਂ ਜਾਂਦਾ ਸੀ, ਹੁਣ ਇਹ ਨਵੇਂ ਮਾਡਲ ਦੇ ਵਿੱਚ ਗੇਅਰ ਮੋਡੀਫਾਈ ਹੋਇਆ ਵਾ, ਜਿਹੜਾ ਸ਼ਾਫਟ ਦਾ ਬੈਰਿੰਗ ਆ ਇਹ ਤੇਲ ਦੇ ਗੇਅਰ ਦੇ ਤੇਲ ਦੇ ਵਿੱਚ ਹੀ ਚੱਲਦਾ ਵਾ, ਇਹਨੂੰ ਕੋਈ ਗਰੀਸ ਮਾਰਨ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਟੁੱਟ ਭੱਜਣ ਜਿਹੜੀ ਬਹੁਤ ਦਿੱਕਤ ਘੱਟ ਆ। ਸੋ ਦੋਸਤੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਮ ਤੌਰ 'ਤੇ ਪੁਰਾਣੇ ਜਿਵੇਂ ਕਿ ਆਹ ਕ੍ਰਾਸ ਬਣਿਆ ਹੋਇਆ ਇਸ ਤਰ੍ਹਾਂ ਦੇ ਕ੍ਰਾਸ ਬਣਾਏ ਜਾਂਦੇ ਸੀਗੇ ਕਿ ਪਿਛਲੇ ਮਾਡਲਾਂ ਦੇ ਵਿੱਚ ਜੋ ਰਾਜਾ ਦੇ ਸਟੋਰੀ ਪਰ ਪਿਛਲੇ ਆਉਂਦੇ ਸੀ ਉਹਨਾਂ ਦੇ ਵਿੱਚ ਇਹ ਕ੍ਰਾਸ ਬਣਾਏ ਜਾਂਦੇ ਸੀਗੇ ਤਾਂ ਜੋ ਕਿ ਮੰਨ ਕੇ ਚਲੋ ਉਹਦੇ 'ਚ ਕੀ ਦਿੱਕਤ ਆਉਂਦੀ ਸੀ, ਟੁੱਟ ਜਾਂਦਾ ਸੀ ਜਾਂ ਵਾਈਬ੍ਰੇਸ਼ਨ ਹੋਣ ਨਾਲ ਕਾਫ਼ੀ ਬੈਰਿੰਗ ਨੂੰ ਨੁਕਸਾਨ ਹੁੰਦਾ ਸੀ, ਸੋ ਇਸ ਚੀਜ਼ ਨੂੰ ਰਿਡਿਊਸ ਕਰਨ ਵਾਸਤੇ ਉਹਨਾਂ ਨੇ ਨਵਾਂ ਗੇਅਰ ਇੱਕ ਲਗਾਇਆ ਗਿਆ ਜੋ ਕਿ ਇਹਦੇ ਵਿੱਚ ਪਾਈਪਾਂ ਦੇ ਵਿੱਚ ਫਿਟਿੰਗ ਦੇ ਵਿੱਚ ਹੀ ਇਹਦੇ ਵਿੱਚ ਸ਼ਾਫਟ ਚੱਲਦੀ ਹੈ, ਇਹਦੇ ਵਿੱਚ ਹੀ ਤੇਲ ਰਹਿੰਦਾ ਅਤੇ ਨਾਲ ਦੀ ਨਾਲ ਜਿਹੜੇ ਇਸ ਸਾਈਡ 'ਤੇ ਬੈਰਿੰਗ ਚੱਲਦੇ ਆ ਉਹ ਵੀ ਇਹਦੇ ਵਿੱਚ ਤੇਲ ਦੇ ਵਿੱਚ ਚੱਲਦੇ ਆ ਤਾਂ ਕਿ ਕਿਸੇ ਤਰ੍ਹਾਂ ਦੇ ਬ੍ਰੇਕਡਾਊਨ ਹੋਣ ਦੀ ਸਮੱਸਿਆ ਨਾ ਆਵੇ ਕੱਲ੍ਹ ਨੂੰ ਜ਼ਿਮੀਂਦਾਰ ਨੂੰ, ਅਤੇ ਇਹਦੇ ਵਿੱਚ ਜਿਹੜੀਆਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਇਹਦੇ ਵਿੱਚ ਦੂਸਰੀਆਂ ਬੈਰਿੰਗਾਂ ਦੀ ਬਜਾਏ ਦੂਸਰੀ ਇੱਕ ਪਲੇਟ ਲਗਾਈ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਵੀ ਹੈ ਫਿਊਚਰ ਦੇ ਵਿੱਚ ਤਾਂ ਉਹਨੂੰ ਅਨਾਟ ਨਾਲ ਅਨਾਟ ਖੋਲ੍ਹ ਕੇ ਆਸਾਨੀ ਨਾਲ ਉਸਨੂੰ ਕੱਢ ਸਕਦੇ ਹਾਂ, ਨਾ ਕਿ ਉਸਨੂੰ ਕਿਸੇ ਤਰ੍ਹਾਂ ਦੀ ਕੋਈ ਸੱਟ ਫਿੱਟ ਮਾਰਨ ਦੀ ਜਾਂ ਕਿਸੇ ਤਰ੍ਹਾਂ ਦੀ ਹੋਰ ਆਪਾਂ ਨੂੰ ਜ਼ੋਰ ਜ਼ਿਆਦਾ ਜ਼ੋਰ ਲਗਾਉਣ ਦੀ ਜ਼ਰੂਰਤ ਪਊਗੀ। ਫਿਰ ਆਪਣੇ ਜਿੰਨੇ ਬੈਰਿੰਗ ਪਾਏ ਆ ਜੀ ਉਹਨਾਂ ਦੇ ਵਿੱਚ ਨਾ ਥੱਲੜੇ ਪਾਸੇ ਪਲੇਟਾਂ ਪਾਈਆਂ ਪੂਲਰ ਟੈਪ, ਜਦ ਕੋਈ ਬੈਰਿੰਗ ਨੂੰ ਕੋਈ ਖਰਾਬੀ ਆਉਂਦੀ ਹੈ ਪਹਿਲੀ ਗੱਲ ਤਾਂ ਆਉਂਦੀ ਨਹੀਂ, ਜੇ ਆਉਂਦੀ ਹੈ ਤਾਂ ਆਹ 3 ਬੋਲਟ ਲੱਗਣੇ ਨੇ, 4 ਬੋਲਟ ਖੋਲ੍ਹਣੇ, ਜਿਵੇਂ ਜਿਵੇਂ ਬੋਲਟ ਕੱਸਾਂਗੇ ਬੈਰਿੰਗ ਆਪਣਾ ਬਾਹਰ ਆ ਜਾਏਗਾ। ਸੋ ਦੋਸਤੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਆਹ ਬ੍ਰੈਕਟਾਂ ਲੱਗੀਆਂ ਹੋਈਆਂ ਉਹਨਾਂ ਦੇ ਵਿੱਚ ਜਿਹੜੇ ਨਾਟ ਲੱਗੇ ਉਹ ਸੈਲਫ ਲਾਕ ਨਾਟ ਲੱਗੇ ਹੋਏ, ਕਿਸੇ ਤਰ੍ਹਾਂ ਦਾ ਲੂਜ਼ ਨਹੀਂ ਹੁੰਦੇ ਆਪਣੇ ਆਪ। ਉਸ ਤੋਂ ਬਾਅਦ ਇਹਦੇ ਅਗਲੇ ਪਾਸੇ ਅੰਦਰਲੇ ਪਾਸੇ ਕਿਹਾ ਜਾਂਦਾ ਕਿ ਪਲੇਟਾਂ ਪਾਈਆਂ ਹੋਈਆਂ ਸੇਫਟੀ ਵਾਸਤੇ, ਜਿਵੇਂ ਕਿ ਤੁਸੀਂ ਆਹ ਪਲੇਟਾਂ ਠੀਕ ਹੈ। ਸੋ ਦੋਸਤੋ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਆਹ ਇੱਕ ਪੂਲਰ ਪਲੇਟ ਆ, ਇਹਦੇ ਵਿੱਚ ਨਾਟ ਲੱਗ ਜਾਂਦੇ ਇੱਥੇ, ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਨਟ ਵੈਲਡ ਕੀਤਾ ਇਹਦੇ ਵਿੱਚ ਨਾਟ ਲੱਗ ਜਾਂਦੇ ਆ। ਜੇਕਰ ਆਪਾਂ ਇਸਨੂੰ ਖੋਲ੍ਹ ਕੇ ਕੱਢਣਾ ਹੈ ਤਾਂ ਜਿਵੇਂ ਜਿਵੇਂ ਆਪਾਂ ਇਹਨੂੰ ਮਤਲਬ ਕੱਸਾਂਗੇ ਤਾਂ ਉਵੇਂ ਉਵੇਂ ਬੈਰਿੰਗ ਆਪਣਾ ਬਾਹਰ ਆ ਜਾਏਗਾ। ਸੋ ਈਜ਼ੀ ਟੂ ਅਪਰੋਚ ਕਹਿ ਸਕਦੇ ਹਾਂ ਕਿ ਕੱਲ੍ਹ ਨੂੰ ਸਰਵਿਸ ਦੇ ਵਿੱਚ ਆਉਣ ਵਾਲੀਆਂ ਦਿੱਕਤਾਂ ਜੋ ਕਿ ਆਮ ਤੌਰ 'ਤੇ ਕਿਸਾਨ ਵੀਰਾਂ ਨੂੰ ਜੋ ਕਿ ਸੀਜ਼ਨ ਦੇ ਵਿੱਚ ਚੱਲਦਾ ਕਾਫ਼ੀ ਸਾਰੀਆਂ ਦਿੱਕਤਾਂ ਆਉਂਦੀਆਂ ਹੁੰਦੀਆਂ ਸੀਗੀਆਂ ਉਹ ਸਟੋਰੀਪਰਾਂ ਦੇ ਵਿੱਚ, ਕਿ ਮੰਨ ਕੇ ਚਲੋ ਟਾਈਮ ਜ਼ਿਆਦਾ ਲੱਗਦਾ ਸੀ, ਟਾਈਮ ਜ਼ਿਆਦਾ ਕੰਜ਼ਿਊਮ ਹੋਣ ਕਰਕੇ ਸੀਜ਼ਨ ਦਾ ਪੀਰੀਅਡ ਅੱਗੇ ਬਹੁਤ ਘੱਟ ਹੁੰਦਾ ਸੀ ਅਤੇ ਉਹਦੇ ਵਿੱਚ ਟਾਈਮ ਜ਼ਿਆਦਾ ਰਿਪੇਅਰ ਲੈ ਜਾਂਦੀ ਸੀ ਤਾਂ ਉਹਦਾ ਸੀਜ਼ਨ ਕਾਫ਼ੀ ਖਰਾਬ ਹੁੰਦਾ ਸੀ। ਸੋ ਇਸ ਚੀਜ਼ਾਂ ਨੂੰ ਰਿਡਿਊਸ ਕਰਨ ਵਾਸਤੇ ਕਿਸਾਨ ਵੀਰ ਦੀ ਜ਼ਰੂਰਤ ਨੂੰ ਦੇਖਦਿਆਂ ਸਮਝਦਿਆਂ ਉਹਨਾਂ ਨੇ ਇਹ ਚੀਜ਼ਾਂ ਦਾ ਇਨਵੈਂਸ਼ਨ ਕੀਤਾ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਅਗਰ ਬ੍ਰੇਕਡਾਊਨ ਹੁੰਦਾ ਸੀਜ਼ਨ ਦੇ ਵਿੱਚ ਤਾਂ ਉਹਦੇ ਵਿੱਚ ਕਿਸਾਨ ਵੀਰ ਨੂੰ ਜ਼ਿਆਦਾ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਈਜ਼ੀ ਟੂ ਅਪਰੋਚ ਹੈ, ਆਸਾਨੀ ਨਾਲ ਇਸ ਨੂੰ ਰਿਪੇਅਰ ਕੀਤਾ ਜਾ ਸਕਦਾ। ਸੋ ਦੋਸਤੋ ਜਿਵੇਂ ਕਿ ਵੀਰ ਜੀ ਨੇ ਆਪਾਂ ਨੂੰ ਦੱਸਿਆ ਗਿਆ ਕਿ ਇਹਦੇ ਵਿੱਚ ਜਿੰਨੇ ਵੀ ਬੈਰਿੰਗ ਵਰਤੇ ਗਏ ਆ, ਜੋ ਵੀ ਚਾਹੇ ਕਹਿ ਲਓ ਪਲੇਟ 'ਤੇ ਵਰਤੇ ਗਏ ਚਾਹੇ ਕਿਸੇ ਬ੍ਰਾਕਟ 'ਤੇ ਆ, ਉਹ ਸਾਰੇ TR ਕੰਪਨੀ ਦੇ ਬੈਰਿੰਗ ਆ। ਜਿਵੇਂ
68 DB मॉडल है, बहुत ही अच्छी क्वालिटी के चीज़ा हूँ तक बनाई गई हैं। सो दोस्तों जेकर इन कॉन्टैक्ट नंबर की गल की जाए तो डिस्प्ले से आ रहे कॉन्टैक्ट नंबर से तुम इन्हों कॉल कर सकते हो, इन तो प्राइस वगैरह की जानकारी ले सकते हो। सो दोस्तों सब तो वड्डी गल प्राइस की है, तो हर एक शहर का हर एक डीलरशिप का हर एक जगह का अलग अलग प्राइस है। सो मेनली जे तुम प्राइस लिए पूछना चाहते हो तो तुम एक कॉन्टैक्ट नंबर डिस्प्ले से प्रोवाइड करवा दिता गया, तो तुम उत्ते कॉल कर सकते हो, आदा पूछ सकते हो। आदि डीलरशिप जी थोड़ी नज़दीक डीलरशिप है वह तुम कॉन्टैक्ट नंबर प्रोवाइड करवाएंगे वो, तो उस तो तुम यदा प्राइस बारे या होर डेमो बारे भी पूछ सकते हो। सो दोस्तों मैं उम्मीद करना तो वीडियो चंगी लगी, जो वीडियो चंगी लगी वीडियो लाइक जरूर करो, सबसक्राइब जरूर करो जेकर चैनल सबसक्राइब नहीं किया। सो गुरजंट वीर जी थोड़ा बहुत बहुत धन्यवाद जी, तुम्हें साढ़े दर्शकों इन्नी सारी जानकारी दी।